आप प्रभारी पंजाब जरनैल विरोधी धिर दे नेता हरपाल चीमा अते आप आगुआ ने जलंधर विखे गुंडियां नाल डट के मुकाबला करन वाली जख्मी हुई जलंधर दी बहादुर धी दा हस्पताल विखे हाल चाल जानन लई पहुंचे ने। अते इस दे नाल ही पंजाबी गायिका अनमोल गगन मान भी उस दा हाल चाल जानन लई मौजूद सी। कल तो रेडियो देख रहे हैं पूरा बहुत शानदार काम आ रही है दो तीन कर ला चीमा साहब पढ़ाओ जरा सर्टिफिकेट खोल के सर एक इतने बाइट दे दो सर प्लीज सर इतने माइक बोल दो जी अज दिन देखो अच्छ बेटी कुसुम असं मिलन आया कि साड़ी समुची टीम साढ़े नाल ने मैडम राजरानी गिल जी साढ़े नाल ने सरदार जरनैल सिंह जी जिहड़े कि तिलक नगर तो एम एल ए ने कि गगन अनमोल मान जी जिहड़े कि बहुत बच्चे सिंगर ने पंजाब के समुची जिहड़ी आ जलंधर की टीम साड़ी डॉक्टर माले जी डॉक्टर शर्मा जी करतार पहलवान जी लक्की जी सारी समुची टीम इतने पहुंची है ताकि बच्ची का हौसला बढ़ सके क्योंकि एक बहुत बड़ी लड़ाई लड़ी आ बहुत लोगों के सुनेहा दिता गया कि साड़िया छोटिया बच्चिया किस तरह इन्हों दरिंदा का किस तरह समाज विरोधी लोगों का मुकाबला कर सकदिया ने गिया सो इन एप्रीशिएट कर लाएंगे। मैं अपने वालों भी लैटर जारी किया और मैं पंजाब सरकार पंजाब के मुख्यमंत्री राजा अमरिंदर सिंह भी लिखूंगा इस तो बिना मैं देश के राष्ट्रपति साहब भेजूंगा कि इस बेटी जोड़ा है सम्मान किया जाए बहादुरी का पुरस्कार दिता जाए और देश के प्रधानमंत्री साहब भी लिखांगे कि इस बच्ची का हौसला बढ़ाया जाए क्योंकि इस तरह बच्चियां समाज बहुत घट होंगे ने आम तौर पर देखा गया कि औरतों का शोषण होंगे बच्चियों का शोषण होंगे पर लेकिन यह साड़ी बच्ची ने साडा बहुत बड़ा हौसला बढ़ाया साड़िया बच्चियों का हौसला बढ़ाया सो इस बच्चे की हौसला अफजाई लिए इतने आया कि मेरे नाल ने तिलक नगर तो एम एल ए दिल्ली तो सरदार जरनैल सिंह जी जिहड़े कि वह भी स्पैशल तौर पर आए हैं कि साढ़े आम आदमी पार्टी पंजाब के प्रभारी ने गे वह भी तुहानू इस बच्ची बारे जरूर दसणगे। सर मणे बोलो जी। जी बिल्कुल जो कल आपां घटना देखी गल दी वो घटना तो बहुत आम हो चुकी है पंजाब में बई आम तौर पर आप देखते हैं चेन स्नैचिंग हो रही है मोबाइल स्नैचिंग हो रही है पर्स स्नैचिंग हो रही है पर जो कल इस बेटी कुसुम कुमारी ने करके विखाया वो घटना आम नहीं हैगी जी इदा दी सारिया साड़ी धियां भैन इतनी सासी बन जा हौसले उन्होंने बुलंद हो जो काम पुलिस नहीं कर सकी वो काम कल इस बेटी ने करके विखाया एक मेरे ख्याल मुंडा नाल ही धर लिया दूजा पुलिस लभ रही वह भी फड़िया जाएगा तो इदा का सारे सारिया बेटिया भैन जिम्मे फड़ के डट के मुकाबला कर लग पैन तो जो इदा के गुंडे बदमाश ने उन्होंने हौसले भी डिगणगे तो क्राइम आपे घटेगा पंजाब की सरकार जिते विफल है लॉ एंड ऑर्डर कंट्रोल करने उत्थे इदा की कुसुम कुमारी वर्गी जो मिसाल है वो सब वास्ते एक प्रेरणा का स्रोत है तो सारिया बच्चियों सीखना चाहिए कि किसी किस्म की भी विपदा हो
ਉਹਦਾ ਡਟ ਕੇ ਮੁਕਾਬਲਾ ਕਰਦਾ ਤੇ ਕਿਸ ਤਰੀਕੇ ਵਿਪਦਾ ਦਾ ਮੁਕਾਬਲਾ ਕਰਕੇ ਉਹਦੇ ਤੇ ਕਾਬੂ ਇਸ ਬੱਚੀ ਨੇ ਪਾਇਆ ਉਹਦੇ ਵਾਸਤੇ ਵਧਾਈ ਦੀ ਪਾਤਰ ਹੈ। ਆਪਾਂ ਸਵੇਰੇ ਵੀ ਕਿਹਾ ਪੰਜਾਬ ਦੇ ਸੀਐਮ ਸਾਹਿਬ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਇਸ ਬੱਚੀ ਦਾ ਜਿੱਥੇ ਜੋ ਵੀ ਬਣਦਾ ਸਨਮਾਨ ਹੈ ਉਹ ਦਿੱਤਾ ਜਾਵੇ ਤਾਂ ਕਿ ਬਾਕੀ ਬੱਚਿਆਂ ਨੂੰ ਇਸ ਕੱਲ੍ਹ ਦੇ ਐਪੀਸੋਡ ਤੋਂ ਪ੍ਰੇਰਣਾ ਮਿਲ ਸਕੇ। ਬਹੁਤ ਬਹੁਤ ਵਧਾਈਆਂ। ਮੈਂ ਗਗਨ ਅਨਮੋਲ ਮਾਨ ਜੀ ਨੂੰ ਵੀ ਕਹੂੰਗਾ ਕਿਉਂਕਿ ਬੜੇ ਅੱਛੇ ਸਿੰਗਰ ਨੇ ਔਰ ਇਸ ਬੇਟੀ ਦੇ ਫੇਵਰਟ ਨੇ। ਇਹਨਾਂ ਨੇ ਕਿਹਾ ਕਿ ਮੈਂ ਸੋਚ ਵੀ ਨਹੀਂ ਸਕਦੀ ਕਿ ਸਾਡੀ ਭੈਣ ਕਿਸ ਤਰ੍ਹਾਂ ਆਈ ਹੈ। ਸੋ ਗਗਨ ਅਨਮੋਲ ਮਾਨ ਜੀ ਜ਼ਰੂਰ ਬੱਚੀ ਦੇ ਹੱਕ ਦੇ ਵਿੱਚ ਆ ਸਕਦੇ ਹਨ। ਤੁਸੀਂ ਦੱਸੋ ਜਿਹੜਾ ਕਹਿ ਰਹੇ ਤੁਸੀਂ ਸੀਐਮ ਸਾਹਿਬ ਨੂੰ ਲਿਖੋਗੇ, ਪ੍ਰਧਾਨ ਮੰਤਰੀ ਨੂੰ ਲਿਖੋਗੇ, ਤੁਸੀਂ ਆਪਣੀ ਪਾਰਟੀ ਵੱਲੋਂ ਕੀ ਕਰਨੀ ਹੈ ਬੱਚੀ ਵਾਸਤੇ? ਦੇਖੋ ਅਸਲ ਜੀ ਬੱਚੀ ਨੂੰ ਹੌਸਲਾ ਵਧਾਉਣ ਲਈ ਆਇਆ ਕਿ ਮੇਰੇ ਵੱਲੋਂ ਐਪਰੀਸ਼ੀਏਸ਼ਨ ਲੈਟਰ ਦਿੱਤਾ ਗਿਆ। ਮੈਂ ਪੰਜਾਬ ਵਿੱਚ ਵਿਰੋਧੀ ਧਿਰ ਦਾ ਨੇਤਾ ਗਾ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਰਾਸ਼ਟਰਪਤੀ ਨੂੰ, ਸਾਰਿਆਂ ਨੂੰ ਜਿਹੜੀਆਂ ਡਿਗਨਿਟਰੀਜ਼ ਨੇ ਦੇਸ਼ ਦੀਆਂ ਵੱਡੀਆਂ ਉਹਨੂੰ ਲੈਟਰ ਲਿਖਾਂਗੇ ਤਾਂ ਕਿ ਬੱਚੀ ਨੂੰ ਜਿਹੜਾ ਬਹਾਦਰੀ ਪੁਰਸਕਾਰ ਮਿਲ ਸਕੇ। ਠੀਕ ਹੈ, ਥੈਂਕ ਯੂ ਸਰ। ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਅਤੇ ਪੂਰੀ ਆਪ ਦੀ ਟੀਮ ਇੱਥੇ ਆਈ ਹੋਈ ਹੈ, ਸਾਡੇ ਰਿਸਪੈਕਟਡ ਜਰਨੈਲ ਬਾਈ ਜੀ, ਸਾਡੇ ਰਿਸਪੈਕਟਡ ਐਲ ਓ ਪੀ ਚੀਮਾ ਜੀ, ਸੋ ਸਾਰੀ ਜਿੰਨੀ ਵੀ ਆਪ ਦੇ ਇੱਥੇ ਫੁੱਲ ਟੀਮ ਆਈ ਹੋਈ ਆ, ਕੁੜੀ ਦੀ ਹੌਸਲਾ ਅਫਜ਼ਾਈ ਕਰਨ। ਅਤੇ ਇਹ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਵੀ ਔਰਤ ਦਾ ਹੌਸਲਾ ਕੀ ਹੁੰਦਾ, ਉਹ ਵੀ ਇੰਨੀ ਛੋਟੀ ਉਮਰ 'ਚ, 14-15 ਸਾਲ ਦੀ ਉਮਰ ਦੇ ਵਿੱਚ ਇੱਕ ਕੁੜੀ ਜਿਹਦਾ ਹੱਥ ਕੱਟਿਆ ਗਿਆ ਪਰ ਉਹਨੇ ਆਪਣੇ ਹੌਸਲੇ ਦੀ ਉਡਾਨ ਨਹੀਂ ਛੱਡੀ। ਅਤੇ ਮੈਂ ਸਲੂਟ ਕਰਦੀ ਹਾਂ, ਮੈਂ ਆਪਣੀ ਜ਼ਿੰਦਗੀ 'ਚ ਐਸੀ ਖੂਬਸੂਰਤ ਮਿਸਾਲ ਔਰਤ ਦੀ ਨਹੀਂ ਦੇਖੀ। ਜਿਹੜੀ ਹਿੰਮਤ ਹੁੰਦੀ ਹੈ ਉਹ ਸਰੀਰ 'ਚ ਨਹੀਂ ਹੁੰਦੀ, ਉਹ ਹੌਸਲੇ 'ਚ ਹੁੰਦੀ ਹੈ। ਸੋ ਜਦੋਂ ਅੰਦਰ ਜਾਨ ਹੋਵੇ ਬੰਦੇ 'ਤੇ, ਜ਼ਰੂਰੀ ਨਹੀਂ ਹੁੰਦਾ ਕੋਈ ਸਰੀਰਕ ਪੱਖੋਂ ਮਜ਼ਬੂਤ ਹੈ ਉਹ ਤਾਂ ਹੀ ਕਾਮਯਾਬ ਆ। ਬੰਦੇ ਦੀ ਅੰਦਰ ਹਿੰਮਤ ਦੇ ਵਿੱਚ ਇੱਕ ਜੋਸ਼, ਜਨੂੰਨ, ਜਜ਼ਬਾ ਹੋਣਾ ਚਾਹੀਦਾ। ਅਤੇ ਇਸ ਕੁੜੀ ਨੇ ਦੱਸਿਆ ਕਿ ਔਰਤ ਦਾ ਜਜ਼ਬਾ ਕੀ ਹੁੰਦਾ, ਜਿਹੜੀ ਹਲੇ ਔਰਤ ਇੱਕ ਬੱਚੀ ਦੇ ਰੂਪ 'ਚ 14-15 ਸਾਲ ਦੀ ਨੇ, ਕਿਵੇਂ ਬੰਦੇ ਨੂੰ ਧਰ ਕੇ ਦਬੋਚ ਲਿਆ। ਅਤੇ ਮੈਂ ਸਲੂਟ ਕਰਦੀ ਹਾਂ, ਸਲੂਟ ਕਰਦੀ ਹਾਂ, ਬਹੁਤ ਸਾਰਾ ਪਿਆਰ। ਮੈਨੂੰ ਲੱਗਦਾ ਕੁੜੀ ਕਹਾਣੀ ਵੀ ਤੁਹਾਡੇ ਨਾਲ ਜਲਦੀ ਮੈਂ ਤੇ ਮਿਲ ਜਾਣਾ, ਪਰ ਤੈਨੂੰ ਇਹਦੇ ਜਿਹੜੇ ਰਿਸਪੈਕਟਡ ਬੰਦੇ ਮਿਲ ਆ ਰਹੇ ਆ ਨਾ, ਤੇ ਦੀ ਬਹੁਤ ਵੱਡੀ ਵੈਲਿਊ ਹੋਵੇ ਜੀ। ਮੇਰੀ ਸੈਲਫੀ ਲੈ, ਇਹਦੇ ਫੋਨ ਤੇ ਲਾਓ, ਇਹਦੇ ਫੋਨ ਤੇ ਲਾਓ ਬੇਟਾ, ਤੁਸੀਂ ਨੰਬਰ ਦਾ ਮਾਣ ਵਧਾ ਲੱਗੇ ਹੋ। ਆ ਗਿਆ ਥੱਲੇ। ਇਹਨਾਂ ਦੀ ਫੈਮਿਲੀ ਦੇ ਨਾਲ ਇੱਕ ਕਰਵਾ ਲਓ, ਇਹਦੇ ਮਦਰ ਹੈਗੇ ਆ ਸਾਰੇ, ਬਾਕੀ ਸਰ ਇੱਧਰ ਹੀ ਬੁਲਾ ਲਓ, ਸਰ ਐਸੇ ਸਾਈਡ ਤੇ ਬੁਲਾ ਲਓ ਪਲੀਜ਼। ਮੈਨੂੰ ਬਾਅਦ ਚ ਜਦੋਂ ਆਂਟੀ ਨੇ ਕਿਹਾ ਤੇਰੇ ਹੱਥ ਚ ਖੂਨ ਵਗ ਰਿਹਾ, ਉਦੋਂ ਮੈਨੂੰ ਪਤਾ ਲੱਗਾ ਮੇਰੇ ਹੱਥ ਚ ਸੱਟ ਲੱਗੀ। ਇਹ ਰੀਅਲ ਹੀਰੋ ਆ, ਲੋਕ ਗਾਣਿਆਂ 'ਚ ਪਰਫਾਰਮੈਂਸ ਦਿੰਦੇ ਨੇ, ਫਿਲਮਾਂ ਕਰਦੇ ਨੇ, ਇਹ ਹੈਗੀ ਰੀਅਲ ਹੀਰੋਜ਼। ਇਹਨਾਂ ਤੋਂ ਇੰਸਪਾਇਰ ਹੋ ਕੇ ਹੀ ਮੈਂ ਇੱਕ ਗਾਣਾ ਕਰੂੰਗੀ ਜਿਹਦੇ 'ਚ ਤੇਰਾ ਰੋਲ ਪਲੇ ਕਰੂੰਗੀ, ਜਿਹਦੇ 'ਚ ਤੇਰਾ ਦੱਸਣਾ ਵੀ ਕੁੜੀ ਦੀ ਬਹਾਦਰੀ ਕੀ ਹੁੰਦੀ ਹੈ, ਤੈਨੂੰ ਵਿੱਚ ਲੈਣਾ ਜੇ ਤੂੰ ਐਕਟਿੰਗ ਕਰੂੰਗੀ। ਠੀਕ ਹੈ, ਬਹੁਤ ਅੱਛੀ। ਗਾਣੇ ਦਾ ਕੀ ਹੋਏਗਾ? ਕੁੜੀਆਂ ਦੇ ਉੱਤੇ ਵੂਮੈਨ ਐਮਪਾਵਰਮੈਂਟ, ਵੀ ਕੁੜੀਆਂ 'ਚ ਹੌਸਲਾ ਕਿਵੇਂ ਆ, ਕੁੜੀਆਂ ਸਮਾਜ ਦੀਆਂ ਸਿਰਜਣਹਾਰੀਆਂ ਨੇ, ਪਰ ਅੱਜ ਦਾ ਦੁਖਾਂਤ ਹੈ ਕਿ ਮਰਦ ਨੂੰ ਜਨਮ ਦੇਣ ਵਾਲੀ ਮਰਦ ਤੋਂ ਹੀ ਡਰ ਰਹੀ ਹੈ। ਸੋ ਔਰਤ ਨੂੰ ਪਰਮਾਤਮਾ ਨੇ ਪਹਿਲਾਂ ਭੇਜਿਆ ਹੋਣਾ ਕਿ ਤੂੰ ਜਨਮਦਾਤਾ, ਤੂੰ ਦੁਨੀਆ ਕ੍ਰੀਏਟ ਕਰਨੀ ਹੈ। ਬੰਦੇ ਨੂੰ ਨਾਲ ਭੇਜਿਆ ਕਿ ਤੂੰ ਇਹਦਾ ਹੌਸਲਾ ਵਧਾਉਣਾ, ਤੂੰ ਇਹਦੀ ਰੱਖਿਆ ਕਰਨੀ ਆ। ਪਰ ਅੱਜ ਕਿਤੇ ਨਾ ਕਿਤੇ ਜਿਹੜੀ ਔਰਤ ਦੀ ਦੁਰਦਸ਼ਾ, ਉਹਨੂੰ ਇਹੀ ਸਮਝਿਆ ਜਾਂਦਾ ਵੀ ਹਾਂ ਇਹ ਸਿਰਫ ਇੱਕ ਘਰੇ ਰੱਖਣ ਵਾਲੀ ਸ਼ਰਮ ਹਿਆਨਾ ਬੰਨੀ ਹੋਈ
ਤੋਂ ਕੁੜੀਆਂ ਕੁੜੀ ਦੇ ਦਾਇਰੇ 'ਚ ਰਹਿ ਸੋ ਇਹਨੇ ਇੱਕ ਬਹੁਤ ਵੱਡੀ ਐਗਜ਼ਾਮਪਲ ਪੇਸ਼ ਕੀਤੀ ਹੈ ਕਿ ਕੁੜੀ ਦਾ ਦਾਇਰਾ ਕੀ ਹੁੰਦਾ ਅਤੇ ਕੁੜੀ ਦਾ ਹੌਂਸਲਾ ਕੀ ਹੁੰਦਾ ਸਮਾਂ ਬਦਲਿਆ ਕੁੜੀ ਦੀ ਆਰਥਿਕ ਸਥਿਤੀ ਤੋਂ ਲੈ ਕੇ ਹਰ ਇੱਕ ਚੀਜ਼ ਦੇ ਵਿੱਚ ਬਦਲਾਅ ਆਇਆ ਸਮਾਜਿਕ ਸਥਿਤੀ ਦੇ ਵਿੱਚ ਪੜ੍ਹ ਲਿਖ ਕੇ ਅੱਗੇ ਵੀ ਆਈ ਹੈ ਮੁੰਡਿਆਂ ਨੇ ਵੀ ਬਹੁਤ ਸਪੋਰਟ ਕਰਨੀ ਸ਼ੁਰੂ ਕੀਤੀ ਹੈ ਘਰਾਂ ਦੇ ਵਿੱਚ ਵੀ ਜਿਹੜੀ ਔਰਤ ਦੀ ਸਥਿਤੀ ਉਹ ਬਦਲੀ ਹੈ ਬੰਦੇ ਹੁਣ ਸਪੋਰਟ ਕਰਦੇ ਆ ਪਰ ਕਿਤੇ ਨਾ ਕਿਤੇ ਇਹ ਸਾਰੇ ਜਾਣਦੇ ਨੇ ਵੀ ਔਰਤ ਨੂੰ ਔਰਤ ਬਣ ਕੇ ਇੱਕ ਉਹਨੂੰ ਇੱਕ ਦਾਇਰਾ ਬਣਾ ਦਿੱਤਾ ਗਿਆ ਕਿ ਇਹ ਤੋਂ ਬਾਹਰ ਔਰਤ ਨਾ ਜਾਵੇ ਇੱਥੇ ਇਹਦੀ ਇੱਕ ਹੱਦ ਹੈ ਸੋ ਇਹ ਹੱਦਾਂ ਇੱਕ 14-15 ਸਾਲ ਦੀ ਕੁੜੀ ਦੱਸ ਰਹੀ ਹੈ ਕਿ ਉਹਦੇ 'ਚ ਜੋਸ਼ ਜਨੂਨ ਕਿੰਨਾ ਹੈ ਅਤੇ ਇਹ ਤੋਂ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਇੱਕ ਸਿੱਖਿਆ ਲੈਣ ਦੀ ਲੋੜ ਹੈ ਕਿ ਆਪਣਾ ਹੌਂਸਲਾ ਰੱਖੋ ਜੇ ਚਾਹੇ ਮੈਂ ਨਹੀਂ ਕਹਿੰਦੀ ਵੀ ਕੋਈ ਵੱਡਾ ਜਾਂ ਛੋਟਾ ਔਰਤ ਮਰਦ ਦੋਨਾਂ ਨਾਲ ਮਿਲ ਕੇ ਇੱਕ ਸਮਾਜ ਬਣਦਾ ਖੂਬਸੂਰਤ ਸਮਾਜ ਦੀ ਸਿਰਜਣਾ ਹੁੰਦੀ ਹੈ ਅਤੇ ਇਹ ਇੱਕ ਹੌਂਸਲੇ ਦੀ ਇੱਕ ਬਹੁਤ ਵੱਡੀ ਮਿਸਾਲ ਹੈ ਸੋ ਹਰ ਇੱਕ ਕੁੜੀ ਨੂੰ ਪਹਿਲਾਂ ਤਾਂ ਫੋਟੋ ਇਹਦੀ ਪੋਸਟ ਕਰੋ ਸਾਰੇ ਸੋਸ਼ਲ ਮੀਡੀਆ ਉੱਤੇ ਸਾਰੀਆਂ ਕੁੜੀਆਂ ਨੂੰ ਮੇਰਾ ਮੈਸੇਜ ਹੈ ਤਾਂ ਕਿ ਹੋਰ ਕੁੜੀਆਂ ਨੂੰ ਪਤਾ ਲੱਗੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹਨੇ ਕਿਵੇਂ ਬਾਖੂਬੀ ਨਾਲ ਬੜੇ ਦਲੇਰੀ ਦੇ ਨਾਲ ਗਲਤ ਮੁੰਡਿਆਂ ਦਾ ਜਿਹੜੇ ਸਮਾਜ ਨੂੰ ਖਰਾਬ ਕਰ ਰਹੇ ਨੇ ਇਹ ਜਿਹਾ ਸਾਹਮਣਾ ਕੀਤਾ ਜਿਹੜੇ ਤੋਂ ਉਮਰ ਤੋਂ ਦੁੱਗਣੇ ਸੀ ਵੱਡੇ ਸਤਕੋ ਬਣਾਵਾਂਗੇ ਬਾਈ ਜੀ ਟੈਨਸ਼ਨ ਨਾ ਆਗੂ ਨੇ ਸਾਬਕਾ ਪ੍ਰਧਾਨ ਨੇ ਪੰਜਾਬ ਦੇ ਗੁਮਰ ਦੇ ਵੀ ਉਹ ਵੀ ਜਿਹੜਾ ਸੁਰੱਖਿਆ ਹੁੰਦਾ ਆਸ਼ੀਰਵਾਦ ਦੇਣਗੇ ਹੌਸਲਾ ਦੇਣਗੇ ਕਿ ਕਿਸ ਤਰ੍ਹਾਂ ਇਸ ਬ੍ਰੇਵ ਕੁੜੀ ਨੇ ਇਤਿਹਾਸ ਸਿਰਜਿਆ ਅੱਜ ਜਲੰਧਰ ਦੇ ਵਿੱਚ ਜਿਹੜਾ ਇਤਿਹਾਸ ਸਿਰਜਿਆ ਸਾਡੀ ਬੇਟੀ ਨੇ ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਔਰ ਸਾਡੀਆਂ ਕੁੜੀਆਂ ਸਾਡੀਆਂ ਬੱਚੀਆਂ ਨੂੰ ਬਹੁਤ ਇੱਕ ਹੌਸਲਾ ਮਿਲੂਗਾ ਸੁਰਾਜ ਵਾਲੀ ਕੀ ਦੇਖੋ ਜਿਹੜਾ ਅੱਜ ਪੰਜਾਬ ਦੇ ਵਿੱਚ ਹਾਲ ਹੈ ਕੁੜੀਆਂ ਦਾ ਸਾਰਿਆਂ ਨੂੰ ਪਤਾ ਹੈ ਵੀ ਕਿਸ ਤਰੀਕੇ ਦਾ ਹਾਲ ਹੈ ਕੁੜੀਆਂ ਕੋਈ ਵੀ ਲੇਡੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਅਤੇ ਉਹੀ ਹਾਦਸਾ ਜਿਹੜਾ ਇਸ ਬੱਚੇ ਦੇ ਨਾਲ ਵੀ ਵਰਤਿਆ ਪਰ ਇਸ ਬੱਚੇ ਨੇ ਬੜੇ ਹੌਸਲੇ ਦੇ ਨਾਲ ਇਹਦਾ ਮੁਕਾਬਲਾ ਕੀਤਾ ਅਤੇ ਸਾਨੂੰ ਬਹੁਤ ਮਾਣ ਹੈ ਮੈਂ ਆਪਣੀ ਤਰਫ ਤੋਂ ਇੱਕ ਛੋਟਾ ਜਿਹਾ ਸ਼ਗਨ ਇਸ ਬੱਚੇ ਨੂੰ ਜ਼ਰੂਰ ਪਾਉਣਾ ਚਾਹੁੰਦੀ ਹਾਂ ਠੀਕ ਹੈ ਬੱਚਾ ਬੀ ਹੈਪੀ ਇੱਦਾਂ ਹੀ ਬਰੇਵ ਰਿਹੋ ਜ਼ਿੰਦਗੀ ਵਿੱਚ ਕਦੇ ਡਰਨਾ ਨਹੀਂ ਕਿਸੇ ਕੋਲੋਂ ਤਾਂ ਹੀ ਆਪਾਂ ਉੱਚੇ ਉੱਚੇ ਉੱਠਾਂਗੇ ਠੀਕ ਹੈ ਠੀਕ ਹੈ ਠੀਕ ਹੈ ਜੀ ਆ ਜਾਓ ਜੀ ਸਾਈਡ 'ਤੇ ਆ ਜਾਓ